पता लगेगा जो आ गया हकीम साहब का टाइम हो गया। अस्सलाम वालेकुम। हेलो मोटू, किथे गए तू? मैनू जिधर हकीम साहब ने भेजा उधर ही गया। उधर गया है पिछे दा तेनू कोई ख्याल नहीं है? पिछे दा की, पिछे दा की ख्याल करिए, तू है नहीं इथे। ओ मैं ते है वो अगे कि पांचवी जगह आया सर सर। की कहंदा है? इन्नी टेंशन गल्ला करके गया है नारे ओनो हालात ही नहीं रे। हालात हो रही नहीं, मैं प्यास लगी होटल गया बाबा जाके पानी का एक गिलास पिया। मैं बाबा जी थोड़ा पानी पी ला। कहना पुत्र होटल वाले ना मेरा तो तू घुट नहीं पी सकता। हूं हालात हो रही नहीं, मैं भुख लगी, मैं दरवाजा खड़काया, मां जी निकले। मैं मां जी अल्लाह के नाते मैं रोटी खो। कहने पुत्र कल का सालन खा लेगा। मैं हाँ जी। कहती कल आई हालात हो रहे ही नहीं हूं बाबा। बाकी वो हालात नहीं रहे। ओए होए होए, मैं राती तुहाडे नाल गया वा। अच्छा, वो हालात ही नहीं रहे। की मतलब? किन्नी देर हो गई तेरे ब्याह नूं? 5 साल। वो बच्ची बच्चा कोई भी नहीं यार, वो हालात ही नहीं रहे। चट्टू वटे अर्गा बनाता ही सिर। बाकी हालात ही हालात रे नहीं। मैं तू गल करना अपना भी चवला ही है। दस बुढ़ी जी बीमार हो गई तो डॉक्टर को लै गया। चटनी अच नहीं उल्लू दिया पठिया खांदी नहीं। हालात ही नहीं रहे। एक दिन अपनी मां ने फोन करके कहना अम्मी जी मुबारक हो गया तीन जी हो गए। कहती खैर मुबारक ती हो गया कि मुंडा? कहना नहीं नू थोड़ी मैं दूजा विआह कर लिया। हूं हालात रहे ही नहीं। एदी बुढ़ी ने दुध का गिलास दिता, बिच वाल आ गया, फुटा लग पाया। वो कहती सालिया हूं एक वाल तो लड़न दिया, राती गुच्छा मूंह च पाया। हालात ही नहीं रहे। अपनी जनानी कहने नी मेरा बंद टोर कमीज ला के मोटे तर रख चल भाई इधर इधर हालात ही नहीं रहे। डॉक्टर जाके कहना डॉक्टर साहब मेरी दाड़ दर्द हो गई, दाड़ कर लो। तो कहना मैं 2.5 महीने तो वेला मेरे को भावे भैन कढ़ा ला। उन्नी हालात ने पिछौर की बस बैठे तो बैठे सलवार लाती। मैं कह गई कहना उ जाके भी दलानी हुई ना। वो हालात ही नहीं रहे। ये भी पिछोर जाके गाना गा रहे हो जी करता भाई जी करता। एक पठान कहता हरे यदा कि जी करता खिंच के अंदर। ये भी पिछोर हो गया। मैं कह तेन क्यों है? कहना मेरा जी भी नहीं करता फिर। मेरे लिए तेज पत्ती वाली चाह लैके आ। तेज पत्ती वाली? आहो सिर दर्द कर रहे यार। हालात भी ना हो रहे। तू चाहना तेरा सिर दर्द ना करे। आहो ये धुआ दे फिर। आहो रोल लो रोल दे नाल इको दिन रोला। तेज पत्ती वाली चाह लिया दुध जरा गाढ़ा पाई। दुकान ते जावे ना डब्बा चुके दुकान रख तेरे अबे नहीं पाना उधरों गां दा दुध पा। गां दा? हां अच्छा एक गल ते दस। हां ऐ दुध गां दा सही हुंदा के मां दा? मां बेटा हिम सिंह नाम हकीम जब्बार का पोएम नाम ही पढ़िया
30 साल जा के जंगलों च बूटियां जड़ी बूटियां कट्ठिया की तपस्या किया कि जाके फिर असि हकीम बने मजा आ रहा ना हकीम साहब हाँ जी ये सारी जनानी खा गए बुत बार जड़ी बूटियां पुछ लेगा तेन दवाइया तो बच जाएगा ऐ जी देसी जिंदगी चो आ जाएगा सारी जिंदगी सुरक्षित हो जाएगा सुरक्षा मेरा इलाज के इलाज हो गया जी बेटा ये तजर्बा पुठा किया जोफोनासे जिस दिन को अच्छा गा पाया तेरी मिठाई में मोड़ देनी बस हाय हाय नैस बच्चा जी जी मैं डांसर हां मेनू साह चढ़ जांदा है वाह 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 सा इत्थे तुहानू पता नहीं असी टीम असी साह दे दर्दां दे मेदे दे जिगर दे नसाने दे हर चीज दा इलाज करदे साह दी कीड़ी गल है जी जी दवाई दो फिर ते डांसर साह चढ़ जांदा है जी ए साह पंजाबी गाने ते चढ़दा है कि उर्दू दे गाने नहीं पंजाबी दे ओ पंजाबी साह चढ़ा ही देंदे ने ते हां अच्छा ते ए जेड़ा साह है ए तुसी जदो रात नु दिने काम करदे हो उदो चढ़दा है या रात नु सोण गए चढ़दा है किरे टाइम चढ़दा साह रात 12 बजे तो बाद ये कोई कारीगर साह है अपना किने में चढ़दा है 12 बजे तो बाद 12 बजे तो बाद है ਮੈਨੂੰ ਲੱਗਦਾ ਸਾਹ ਨਹੀਂ ਫਿਰ ਅੱਛਾ ਸਾਹ 12 ਵਜੇ ਤੋਂ ਬਾਅਦ ਚੜਦਾ ਜੀ ਨਜ਼ਰ ਆਉਂਦਾ ਹੀ ਬਿਲਕੁਲ ਸਾਹ ਓਏ ਸਾਹ ਨਜ਼ਰ ਨਹੀਂ ਆਉਂਦਾ ਉਹ ਵੇਖੋ ਕਹਿਣ ਲਈ ਤੇ ਮੈਂ ਕੀ ਕਰਾਂ ਹੁੰਦਾ ਗੱਲ ਨਹੀਂ ਮੈਨੂੰ ਕਹਿੰਦੀ ਹੈ ਨਹੀਂ ਤੇਰਾ ਮਾਮਾ ਸੋਹਣਾ ਮੈਨੂੰ ਕਹਿ ਦਿੰਦੀ ਹੈ ਹਾਂ ਇੱਥੇ ਲਵਾ ਇੱਥੇ ਸਿਰ ਦੇ ਤੇ ਨਾ ਡੰਡਾ ਲਵਾ ਤੇ ਫਲਸ਼ ਕਿਚਨ ਵਾਲਾ ਬਣਾ ਲੈ ਤੁਸੀਂ ਵੀ ਤੇ 3-4 ਵਾਰੀ ਆੜੀ ਗਏ ਸੁਣਾ ਵਿੱਚ ਅੱਛਾ ਜੀ ਤੁਹਾਨੂੰ ਚੜਦਾ ਸਾ 12 ਵਜੇ ਤੋਂ ਬਾਅਦ ਜੀ ਬਹੁਤ ਅੱਛੀ ਗੱਲ ਹੈ ਸ਼ਾਦੀ ਹੋਈ ਇਹਨੇ ਨਹੀਂ ਚੜਦਾ ਨਹੀਂ ਅੱਛਾ ਤੇ ਕੀ ਨਾਮ ਹੈ ਤੇਰਾ ਸੈਮਾ ਮਦੂਰੀ ਜੀ ਇਹ ਕਿਹੜਾ ਮਿਕਸਚਰ ਬਣਾ ਕੇ ਲੈਂਦਾ ਜੀ ਸੀ ਨਾਮ ਹੈ ਅੱਛਾ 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 ਉਤੋਂ ਤੋਂ ਸੈਮਾ ਤੁਹਾਨੂੰ ਮਦੂਰੀ ਦੇ ਚਕਰੀ बच्चा ਕੌਣ ਹੈ ਇਹ ਆਪਣਾ ਸ਼ਗਿਰਦ ਤੇ ਆਪਣਾ ਬੱਚਾ ਹੈ ਬੱਚਾ ਨਹੀਂ ਸ਼ਗਿਰਦੀ ਲੋਗੋ ਉਹ ਹੀ ਨਾ ਤੂੰ ਤੇ ਛੋੜਾ ਹੈ ਹੁੰਦਾ ਤੈਨੂੰ ਪਰ ਤੈਨੂੰ ਪੁੱਤਰ ਐ ਲਖਰੀ ਵਾਲੇ ਤੈਨੂੰ ਮੈਂ ਫੜਾਉਣਾ ਸਿਖਾਇਆ ਅੱਛਾ ਇਹਦਾ ਨਾਮ ਖਰੀ ਜਦ ਰੱਖ ਦਿੱਤਾ ਜੀ ਪੁੱਤਰ ਇਹ ਹੁੰਦੇ ਖਰੀ ਵਾਲਿਆਂ ਦੇ ਘੋਠਣ ਵਾਲਾ ਅੱਛਾ ਉਹਦੇ ਤੇਰੇ ਹੱਥੀ ਛੋਟੇ ਛੋਟੇ ਹੁੰਦੇ ਹਨ ਫਿਰ ਮੈਂ ਤੈਨੂੰ ਜੈਲੀ ਜਿਹਾ ਫੜਾਉਂਦਾ ਹੁੰਦਾ ਸਾਂ ਉਹ ਜਿਹੜੇ
मुकम्मल तसल्ली दे नाल आसे पासे कोई बंदा ना होवे ते रक्का मैं पूरी खोल के ते खा जा ए दुआ दी शफा है इन्हां दे विच होंदी है पिछले नु कह नौ करे फड़ो ठीक है जी इन्नु भी तुसाई दवाई दित्ती नहीं नहीं हले दवाई लैनी है जी इन दवाई ते कैसो लेना है अच्छा ते तेनु सा नहीं चलेगा इंसान का मर्द और बनाया जिन्ना तक दो लफ नहीं हो गए जमाना टोपा कातल नहीं हो सकता आज तो आई गई है मैंने ते अगले हफ्ते आके तो आपको गंजा भी मिलेगी इधर आ जा गंजा कितना ले ले तो आ यार आ जा गंजा लो अच्छा ऐन पूरी खवा के हां जी ते इनु डांस करा जे ते इनु साथ चढ़ गया जी जी ते फिर इनु इथे दाव कर ले जे ना चढ़या हां जी ते फिर इनु भेज दे पहले पैसे किने लेने ने देखो ओ डांसर है इनको ले ले 250 रुपया अच्छा और काम रे हुन बुले तू चाहनी है कि तू डांस करे तो सारा हाल क्रैक करे नचना सीख के आ बेटा इनु अपना साथ नहीं चढ़िया इनु साथ भी नहीं चढ़िया ते इनु जान जान भी नहीं करना आता छड़ दे कोई ऐसी गल नहीं ए ने गुमराह कुड़ियां अच्छा हाय जवाब मेरी जिंदगी सुहाती अल्लाह ने बड़िया बरकत पाई हकीम साहब बाकी वक्त अगे कौन खलो सकता 10 साल बाद फिर तुहाडे कोल आ गई मेरी बीवी मर गई कोई दूजा आया जे तू दसो मरवा लवा ना ही समझिए फिर भीम साहब वालों बेटा तेरी बेटे च बढ़ गया चेकअप कर लो एक बार जरूरी है क्यों नहीं हकीम जब्बार का ना ही इन्हें
ਜੂਸ ਕੱਢਣਾ ਅੱਧਾ ਗਲਾਸ ਤੇ ਅੱਧ ਭਾ ਮਿੱਠਾ ਤੇ ਪਾਈਆ ਗੋਏ ਨਾ ਖਾਣੀ ਐਡੀ ਔਖੀ ਮੇਰੇ ਕੋ ਖਾਦੀ ਨਹੀਂ ਜੀ ਮੈਂ ਤੇ ਕਹਿੰਦਾ ਨੂੰ ਕੱਛ ਚ ਨਾ ਰਹਾ ਭਾਵੇਂ ਖੁਦ ਕਿੰਨੇ ਮੜੀ ਰੱਖ ਲੋ ਇਹ ਜ਼ਿਆਦਾ ਹੋ ਗਿਆ ਬਿਮਾਰ ਅੱਛਾ ਜੀ ਠੀਕ ਹੈ ਇਹਦਾ ਹੋਣਾ ਹੈ ਇੱਥੇ 8 ਦਿਨ ਇਲਾਜ ਅੱਛਾ 8 ਦਿਨ ਇੱਥੇ ਰਹਿਣਗੇ ਹਾਂ ਜੀ 8 ਦਿਨ ਇੱਥੇ ਰਹਿਣਗੇ ਕਾਕਾ ਜੀ ਨਾ ਇਹਨੂੰ ਕਮਰੇ 'ਚ ਪਾਉਣਾ ਹੈ ਅੱਛਾ ਨਾ ਇਹਨੂੰ ਆਪਣਾ ਬੈੱਡ ਤੇ ਪਾਉਣਾ ਹੈ ਸਿੱਧਾ ਬਾਥਰੂਮ 'ਚ ਪਾਉਣਾ ਕੀ ਕਰ ਰਹੇ ਹੋ ਹਟ ਹਟ ਤੇਰੇ ਸਾਈ ਮਾਰਨ ਚੱਲ ਉਧਰ ਚੱਲ ਮਰੇ ਉਧਰ ਚੱਲ ਘਰ ਘਰ ਨਹੀਂ ਚੱਲ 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 ਮਾਰਾ ਪੈ ਜੀਗਾ ਮਾਰਾਂਗਾ ਮੈਂ ਤੇਰੇ ਮਾਰ ਹੋਵੇ ਬਾਕੀ ਕੰਡਾ ਦੁਆ ਇਹਨੂੰ ਬੰਨ ਓਏ ਅੱਛਾ ਜੀ ਗੀਬ ਸਾਹਿਬ ਜੀ ਜੀ ਫੀਸ ਕਿੰਨੀ ਹੋਏਗੀ ਪੈਸੇ ਕਿੰਨੇ ਫੀਸ ਜੀ 4.5 ਲੱਖ ਰੁਪਈਆ ਯੈਸ ਯੈਸ 4.5 ਲੱਖ ਇੰਨਾ ਜ਼ਿਆਦਾ ਹੋਣਾ ਉਹਨੂੰ ਧੋਣਾ ਵੀ ਤੇ ਹੈ ਨਾ अच्छा चलो ठीक है तो मैं हम कदों आवा वापस एना लेन तुसी आ जाओ दो दिन बाद आ जाओ चलो ठीक है पैसे पूसे तो नहीं चाहिए नहीं नहीं एक ही जाओ तो होने चाहिए ने होने ही देओ जी सर चलो पैसे गड्डी च पे ने तुसी इसना करो बच्चे नु भेजो मैं नु दे देना केड़ा बच्चा बच्चा नहीं तो अपना ओ जा काम कर हकीम जा सुना ले हकीम तो तेरा बच्चा ओ तू आंखा दे मेरे बच्चा ओ यार हकीम ने तेनु बच्चा नहीं रखया नहीं शकील दा भाजी मैं उना दा ਓਏ ਆਹ ਸ਼ਕੀਲ ਦੇ ਬੱਚੇ ਹੀ ਹੁੰਦੇ ਨਾ ਤੇ ਜਾਗਾ ਉਹ ਭਾਈਰਾ ਕੋਲ ਪੈਸੇ ਫੜ ਲਿਆ ਆਹ ਲੈ ਆ ਜਾ ਕੇ ਵਾ ਤੈਨੂੰ ਜ਼ਾਰ ਫੜ ਦੇ ਦੇਣਗੇ ਗਾਂ ਉਹ ਲੈ ਕੇ ਆ ਕਾਹ ਦੇ ਚਲ ਕੋਈ ਨਹੀਂ ਕੀਮ ਸਾਹਿਬ ਮੈਂ ਆਪ ਪੈਸੇ ਦੇ ਜਾਣਾ ਜਨਾਬ ਮਿਹਰਬਾਨੀ ਤਾਂ ਛੇਤੀ ਭਰਾ ਮੇਰੇ ਭਰਾ ਦਾ ਧਿਆਨ ਰੱਖਣਾ ਠੀਕ ਹੋਣਾ ਚਾਹੀਦਾ ਠੀਕ ਹੋ ਐਸਾ ਠੀਕ ਹੋ ਜਾਏਗਾ ਇਨਸ਼ਾਅੱਲਾ ਜੇ ਠੀਕ ਨਾ ਹੋਇਆ ਤੇ ਐਂਬੂਲੈਂਸ ਜ਼ਰੂਰ ਆਏ ਕਰ ਹੋਏਗੀ ਮੇਰੀ ਗੱਲ ਸੁਣੋ ਇਹਨੂੰ ਕਿੱਥੇ ਰੱਖਣੀ ਜੇ ਬੋਦ ਦੀ ਢੇਰ ਨੂੰ ਓਏ ਇਹਨੂੰ ਬਾਥਰੂਮ 'ਚ ਬੰਦ ਕਰਕੇ ਆ ਤੇ ਦਵਾਈ ਪਾਈ ਜਾ ਹਾਏ ਮਾਹ ਮੇਰੀਏ ਲੱਖਾਂ ਰੁਪਇਆ ਲਾ ਬੈਠਾ ਮੈਂ ਦੁਆਵਾਂ ਕਰਕੇ ਮਾਪੇ ਇਹ ਕਿਹਨਾਂ ਦਾ ਰੱਬ ਤੋਂ ਮੰਗ ਦੇ ਅਵੇਲੇ ਅੱਛਾ ਤੇ ਹੋਇਆ ਕੀ ਇਹਦਾ ਹਾਏ ਕੀ ਦੱਸਾਂ ਮੈਂ ਤੁਹਾਨੂੰ ਤੇ ਇਨਸਾਫ ਨਹੀਂ ਨਾ ਦੱਸੋ ਉਹਨੂੰ ਦੱਸੋ ਤੁਸੀਂ ਸੁਣੋ ਸਹੀ ਉਹਨਾਂ ਮਸਲਾ ਮੇਰੇ ਲੱਕ ਦੀ ਪੀੜ ਠੀਕ ਨਹੀਂ ਹੁੰਦੀ ਹੈ ਤੇ ਇਨਸਾਫ ਵਿਆਹ ਹੋਇਆ ਜੀ ਹਾਂਜੀ ਵਿਆਹ ਹੋਇਆ ਜੀ ਅਲਹਮਦੁਲਿਲਾ ਬੱਚੇ ਕਿੰਨੇ ਜੇ ਚਾਰ ਪੁੱਤਰ ਦੋ ਧੀਆਂ ਧੀਆਂ ਵਿਆਹ ਛੜੀਆਂ ਨੇ ਮੁੰਡੇ ਵੀ ਤਿੰਨ ਵਿਆਹ ਤੇ ਛੋਟਾ ਮੁੰਡਾ ਮੇਰੇ ਕੋਲ ਹੈ ਲੱਕ ਦੀ ਪੀੜ ਨਹੀਂ ਠੀਕ ਹੁੰਦੀ ਹੋ ਜਾਗੀ ਨਹੀਂ ਲਾ ਹਿੰਦ ਦੇ ਬਾਹਰ ਦੇ ਕੋਲ ਆ ਗਏ ਹੋ ਮੇਰਾ ਪਾਲਾ ਕਹਿੰਦਾ ਮੇਰੀ ਨਜ਼ਰ ਕੱਟ ਗਈ ਏ ਮੇਰੇ ਪੱਠਿਆਂ 'ਚ ਕਮਜ਼ੋਰੀ ਏ ਮੇਰੇ ਲੱਕ ਨੂੰ ਕਰਦੇ ਤੇ ਭੈੜੇ ਕੰਮ ਛੱਡ ਦਿਓ ਕੋਈ ਇਲਾਜ ਦੱਸੋ ਲਾ ਲਿਓ ਹਰ ਇਲਾਜ ਤੋਂ ਮੇਰੇ ਮਿਲੇਗਾ ਤੇ ਬੁੱਢੀ ਤੁਹਾਡੀ ਮਰ ਗਈ ਇਹ ਨਹੀਂ ਠੀਕ ਹੋਣੀ ਕਿਉਂ ਉਹ ਆਖਰੀ ਪੀੜ ਨਾਲ ਲੈ ਗਈ ਜਨਾਬ ਕੋਈ ਦਵਾਈ ਦਿਓ ਮੈਨੂੰ ਕੋਈ ਮੈਂ ਦੂਜਾ ਵਿਆਹ ਕਰਨ ਨੂੰ ਫਿਰਨ ਲਿਆ ਜੇ ਦੂਜਾ ਵਿਆਹ ਇਸ ਕੋਲ ਆ ਗਏ ਭਾਂ ਤੀਜਾ ਕਰ ਲਓ ਇਹੀ ਗੱਲ ਹੈ ਇਹ ਕਿਹੜੀ ਬੂਟੀ ਹੈ ਜੀ ਇਹ ਜਲ ਜਲ ਬੂਟੀ ਹੈ ਅੱਛਾ ਬੂਟੀ ਹੈ ਬੂਟੀ ਜਲ ਜਲ ਅੱਛਾ ਇਹ ਦਰਿਆ ਨੀਲਮ ਤੋਂ ਫੜੀ ਹੈ ਠੀਕ ਸਾਹਿਬ ਹਾਂਜੀ ਇਹਨੂੰ ਦੱਸੋ ਮੇਰਾ ਜਰਾ ਬੱਚਾ ਹੈ ਆਪਣਾ ਕੋਈ ਇਹ ਬੱਚਾ ਤੁਹਾਡਾ ਹਾਂ ਇਹਨੂੰ ਕਾਹਦੀ ਕਾਹਲੀ ਸੀ ਦੁਨੀਆ ਤੇ ਆਂਦੀ ਵਾਲ ਵੀ ਉੱਥੇ ਛੱਡ ਆਇਆ ਉਹ ਤੇਰੀ ਮਾਂ ਤਾਂ ਮੱਲੇ ਜੀ ਤੜੀਆਂ ਲਾਉਂਦੀ ਹੋਏਗੀ ਜੀ ਜੀ ਤੇ ਮੇਰੇ ਪੁੱਤਰ ਦਾ ਵੀ ਵਾਲ ਨਹੀਂ ਵਿੰਗਾ ਕਰ ਸਕਦਾ
अच्छा गंजे बंदे की नहीं समझ आई अज तक जा रहे हो तो लगता आ रहे हैं खाने किस तरह जे ए बड़े आराम ना पिछोर जाके दो धक्के मरवाओ शायद ठीक हो जाए जा दफा अपने आए आए मर गए भी कोई किन्ने पैसे लाने जे उत्तर दाखिल कर लिया आहो जो काम कर लागे रिजल्ट सानू दे भी जानगे ठीक है। अस्सलाम वालेकुम मोहतरम। वालेकुम सलाम। कैसे हैं आप? अल्लाह का ठीक है तेरे हो गया जिस दिन क़यामत दा रोज होगा अगर पुत्र बाप का मां की इज्जत करता होगा तो बाप का बेअदब होगा तो क़यामत दे रोज जन्नत दे अंदरों मां कहेगी कि पुत्रा दफा हो जा तू मेरे मजाजी खुदा की इज्जत नहीं की इस वास्ते तू मेरी मेरी खुदा की इज्जत नहीं की इस वास्ते प्यो की इज्जत करनी बहुत जरूरी है दवान किथे पढ़िया जांदा जिथे कोई बंदा नहीं पढ़ सकता अच्छा हाँ जी मैं दरअसल आया जनाब ताड़ी बड़ी मशहूरी सुनी इत्थे मैनू पता लगे दुआखाना हकीम जपार दा ते उह बड़ा मशहूर हकीम बड़ा काबिल हकीम है जनाब मैं अपना इलाज करान आया हकीम जपार नूं मिलने जनाब हां जी गल करो मैं सुन आई ओ तू किते सफिया दा मुंडा ते नहीं सफिया दा अपना ही होया के मोहतरम मैं हकीम जब्बार नूं मिलना हकीम बीमार नूं नहीं ए मेरा ख्याल है असल हकीम नूं मिलना चाहिदा है बकरी दी पूछल मैं कहना चाह रहा हकीम जब्बार नूं बुला तेनू की गल जुटियां पुटण वाला मोचना लगदा जुतियां पुटन वाला मोचना होंदा ही नहीं जुतियां पुटन वाली जमूर होंदी जमूर जमूर किसे बिल्कुल मजबूर औरत दे आ बच्चा असल च मैं हकीम के बार को अपना इलाज कराना मोहतरम मैं इत्थे आया हूं अबे की है की प्रॉब्लम है ये इत्थे तू गल ले ओ गल नहीं तुसी अपना इलाज दसो ना की किस चीज का कराना जी भाई ना मैं
रुपये पैसे की टेंशन नहीं लैनी किसी किस्म के भी जिन्ने पैसे कहोगे तुम अपनी दुआ लैना है दुआ लैना मेरी नबस चेक करके तो मेरा इलाज करो दवाई लैनी मैं को मेरी गल भाई जी तुसी समझ नहीं रहे मैं असल च तेन आदत है पिछे तो मैं पिछे तो मैं दवाई नहीं देनी पैनी बारो ना को अपना पठान लिया के दवाई हकीम साहब मैं अपनी दवाई लैनी ताड़ी नहीं मेरे खाता ही कोई नहीं पुत्र बैठो हकीम साहब पैसे फाड़ लो लिया मेरा पुत्र फुट पुत्र गल मूं तो नहीं फाड़ लेन साहब एमारी है मैं सौदिया बहन फिर टेंशन नहीं बस पुत्र हो जाती मैं मना रहा अच्छा जी तेन पता ही नहीं है शरबत है तेन दस दी वा शरबत मेनू तो थोड़ा तो दसो ए पुत्र टेस्ट कराने रखे ब्लड यह गाव का ब्लड है इन्होंने मिक्स करके वाइट सैल बनाए ने लाड़ो 10 मिनट असीं इत्थे ही आं
खिलाफ तेन पता कि गैरतमंद इतने हमने तेन तेरे को हजार हजार नोट लैने तेन दस इन महंगाई है पुत्र नहीं कि वधारे परसों गुड्डी वधाई हो गई जो तू खानी है उदो ए घर ना हो जो तुम खानी है ना उदो घर ना हो तो मैं आ जाऊंगा अपनी भैन का घर है असि मुगल तुसी ओहे कौन मुगल फिर तो सही अपना तेसे वर्गा मूंह च मोबाइल आंदा तेसे वर्गा मूंह है तेन नहीं पता तू अपना पुत्र है बच्चा है शिगिर्द है शिगिर्द कमाना बचू है अपना तेन मैं कह ना तू बच्चा है हकीम दा हुण तेन की हुण क्यों नहीं हो रहा हुण नाई दी आई है छे महीने हो रहा आई है हुण मोगे आ दवाई तो बाद पैसे दिते ने उदो ही आराम आया मैं कहा हकीम साहब ए जी पूरी जड़ी ए मैं आखांगा मैं मरीज नहीं चक्कर में जाना मैं उन्होंने को पैसे नहीं लैन जाने मैं राह च शहीद हो जा मैं पता होगा मेरे को मुसद्दा कोल हो जड़ा मैं करके ते अपना पैसे लै के दो बार मैनूं पता लगा कि जदों इत्थे इन्हां ने अपनी दुकान खोली ना सामने कब्रस्तान च एक कबर सी हुण जाके वेख रौनकां लगियां बड़े काबल ने जिस मरीज नूं दवाई देंदे ने ना अल्लाह दे हुक्म नाल ओदे जनाजे नूं मोढा भी आप देंदे ने तैयारी फड़ फिर अच्छा इहदे नाल ना भोले भाले कुत्ते हुंदे ने चोरी होण तों बाद भौंकदे ने चल अन्नी लिया इन्ना लंगर खा जिहड़ी मालकां दे आ ते चोरी तों बाद भौंकण दे आ कुत्ते दीआं गल्लां कुत्तियां नसलां ही करदियां हां जां इस तरह दे खुसरे कुत्ते हुंदे ने भौंकदे के नागा पता अंदर की आ खलोता है पुछिए ना तू भी नचदा मासूम जिहा बन के
मर्द तू मैं अच्छा पुत्र डांस करा के देख जे साह चढ़ गया अपने बंदे ने पिछले अगले कर्जे लुआ दे मेरी अपनी गलती थी। मैंने एक कुड़ी ने इश्क किया सी। असीं दोवें एक दूजे नूं गिफ्ट देंदे सी। की? ਉਹਨੇ ਵੀ ਇੱਕ ਦਿਨ ਮੈਨੂੰ ਗਿਫਟ ਦਿੱਤਾ ਪਰਫਿਊਮ। ਅੱਛਾ। ਮੈਂ ਵੀ ਉਹਨੂੰ ਗਿਫਟ ਕੀਤਾ ਸ਼ੈਂਪੂ। ਅੱਛਾ। ਹਾਂ, ਫਿਰ ਅਗਲੇ ਦਿਨ ਉਹਨੇ ਮੈਨੂੰ ਜਦੋਂ ਇੱਕ ਸ਼ੈਂਪੂ ਗਿਫਟ ਕੀਤਾ। ਅੱਛਾ। ਉਹਦੀ ਪਤਾ ਨਹੀਂ ਡੇਟ ਮੁੱਕੀ ਸੀ। ਉਹ ਮੈਂ ਸਿਰ ਤੇ ਲਾ ਕੇ ਪਾਣੀ ਥੱਲੇ ਸਿਰ ਕੀਤਾ, ਮੇਰੇ ਵਾਲ ਨਾਲੀ 'ਚ ਇੰਜ ਗਏ ਨੇ ਜਿਵੇਂ ਕੰਜਰ ਫੰਕਸ਼ਨ 'ਤੇ ਨਹੀਂ ਜਾਂਦੇ, ਦੁਬਾਰਾ ਆਏ ਹੀ ਨਹੀਂ। ਅੱਛਾ ਅੱਛਾ। ਕਿੱਦਾਂ ਜਾਣੇ ਫੰਕਸ਼ਨ 'ਤੇ? ਮੈਨੂੰ ਇਹ ਸੀ ਕਿ ਜਨਾਨੀ ਦੀ ਹਰੇ ਕਰੀਮ ਲਾ ਬੈਠਾ ਹੈ, ਉਹਨਾਂ ਨੂੰ ਪਤਾ ਕਿੰਨੇ ਲਾਈ ਹੈ। ਅੰਦਰ ਲੜੋ ਨਾ, ਤੁਸੀਂ ਦੁਆਲੇ ਥੋੜੀ ਥੋੜੀ ਲਾਈ। ਹਾਂ, ਕੀ ਬਣਿਆ ਕਾਕਾ? ਉਹ ਲੈ ਕੇ ਨਿਕਲ ਗਈ ਜਨਾਨੀ ਨੂੰ ਲੱਗਦਾ ਇੱਥੋਂ ਪੈਸੇ ਲੱਗ ਗਏ ਨੇ। ਨਹੀਂ ਨਹੀਂ, ਪਾਣੀ ਦਾ ਦਿੱਤਾ ਜਿੱਥੇ ਵੱਡੀ ਲੈ ਕੇ ਨਿਕਲ ਜਾਵੇ। ਅੱਛਾ ਜੀ। ਸਾਡਾ ਕੰਮ ਹੈ ਦਵਾਈ ਦੇ ਦੇਣਾ ਪੁੱਤਰ, ਸਾਡਾ ਕੰਮ ਹੈ ਖਿਦਮਤ ਦਾ। ਕਿਹੜਾ ਸਾਲ ਆ ਲਵੇ? ਸਾਲ 'ਚ 365 ਦਿਨ ਹੁੰਦੇ ਨੇ। ਹਾਂ, ਮੈਨੂੰ 465 ਦਿਨ ਲਈ ਛੁੱਟੀ ਦਿਓ। ਵਜਾ ਮੈਂ ਪਿੰਡ ਜਾਣਾ, ਮੇਰੀ ਮੱਝ ਸੂਣ ਵਾਲੀ ਹੈ ਯਾਰ, ਮੈਂ ਜਾਣਾ ਉੱਥੇ। ਕੋਈ ਸਖੀ ਜਿਹੜਾ ਬੰਦੇ ਨੂੰ ਅੱਲਾ ਦੇ ਨਾਮ ਦੀ ਆਟਾ ਦੇ। ਇੱਥੇ ਕੋਈ ਸਖੀ ਨਹੀਂ ਹੈ। ਕੋਈ ਪੈਸਾ ਦੇ ਲਾ। ਕੋਈ ਪੈਸਾ ਨਹੀਂ ਲਾ ਭਾਈ, ਅੱਖ ਵੀ ਨਹੀਂ ਨਾ। ਬਾਹਰ ਆਓ, ਰਲ ਕੇ ਮੰਗਣ ਚੱਲੀਏ। ਹਾਂ, ਅੱਲਾ ਦੇ ਨਾਮ ਤੇ ਬਾਬਾ, ਮੌਲਾ ਦੇ ਨਾਮ ਤੇ ਬਾਬਾ। ਕੀ ਸਾਹਿਬ? ਹਾਂ ਜੀ, ਵੱਡੇ ਗੋਸ਼ਤ ਖਾ ਖਾ ਕੇ ਤੱਫੜ ਨਿਕਲ ਆਏ ਨੇ, ਅਲਰਜੀ ਹੋ ਗਈ ਹੈ, ਖੂਨ ਤਪ ਗਿਆ। ਕੀਮ ਜੀ ਕੋਈ ਪੂੜੀ ਦਿਓ। ਤੁਹਾਨੂੰ ਕੰਮ ਵੀ ਆਉਂਦਾ ਹੀ ਹੈ, ਜਦੋਂ ਬੱਤੀ ਜਾਂਦੀ ਉਦੋਂ ਸਤਾਸ਼ ਵੀਰ ਦੇ ਇੱਕ ਦੂਜੇ ਦਾ ਨੁਸਖਾ ਫੜ ਕੇ ਬੈਠੇ ਰਹਿੰਦੇ। ਤੁਹਾਨੂੰ ਮੈਂ ਕਿਹਾ ਨਾ, ਸਾਨੂੰ ਕੋਈ ਦੇਖਣ ਦੇ। ਅਸੀਂ ਤੇ ਵੇਖਿਆ ਕਿ ਘੀਮ ਹੁੰਦੇ ਨੇ, ਸੋਹਣੇ ਚਿੱਟਾ ਸੂਟ ਪਾਇਆ, ਆਪਣੇ ਮਤਲਬ ਖਾਨੇ ਤੇ ਬੈਠੇ ਸੋਹਣੇ ਲੱਗਦੇ ਨੇ। ਇਹ ਘੀਮ ਇੰਜ ਲੱਗ ਰਿਹਾ ਰਹੀ ਯਾਰ ਖਾਨ ਤੋਂ ਬੱਸ ਆਈ ਹੈ ਤੇ ਉੱਤੇ ਬੱਕਰੀ ਬੰਨੀ। ਵਾਲ ਨੇ ਇਹਨੂੰ ਤੇ ਬਾਰਿਸ਼ ਵੀ ਅੱਜ ਵੱਜਦੀ ਹੋਣੀ ਜਿਵੇਂ ਚੋਰ ਨੂੰ ਛਿੱਤਰ ਵੱਜਣ ਦੇ। ਨਾਸ਼ਤਾ ਕਰਨ ਜਾਈਏ ਨਾ, ਉਹ ਵੱਡੀ ਖੱਦ ਦੇ ਵਿੱਚੋਂ ਘੀ ਵਰਗੀ ਹੱਡੀ ਕੱਢ ਕੇ ਪਹਿਲੇ ਬਾਹਰ ਰੱਖ। ਅੱਛਾ, ਮੈਨੂੰ ਇੰਜ ਲੱਗਣ ਦੇ ਮੋਟੂ ਤੇ ਪਤਲੂ ਚ ਫਸੇ ਆ। ਉਹ ਕਹਿੰਦਾ, ਪਤਲੂ ਕਹਿਣ ਡਿਆ ਹੁੰਦਾ, ਅਰੇ ਯਾਰ ਮੋਟੂ ਫਸ ਗਏ, ਆਪ ਕੀ ਕਰੇ। ਅਗੋ ਮੋਟੂ ਕਹਿਣ ਡਿਆ, ਅਰੇ ਮੈਂ ਕਿਆ ਕਰੂੰ ਸਮਾਂ ਫੇਰ।
तेरे मसामा च जम हो जाए। मैं एडी दूरों ताड़ा ना सुन के आया कि हिम बतक शफा साहब मुरब्बा है हाँ बेटा थोड़ा जी आप भी खाओ दिन फिर ताडे तेरा अपना मुंह इंज मेरे लिए जेब जेब चौल पाए उन्हें मैं ताडे नाल गल ही नहीं कर सकता मैं ते हिंद सिंध तो सुन के आया के हकीम बतक शफा हो हकीम जब्बार आज इस वेले तुसी ओ मरी गए हो जड़ी बूटियां तोड़न की तुहानू कंदरा ने चपेड़ा मारियां ने ओ कंदरा नाल लड़ाई चल रही है ना महंगी वेला लग रहा रूड़ी ते अंब दी किटल पई दे विचों बूटा निकल रहे नींबू चोड़न वाली मशीन बना लैनी चल गया तीन साहब कोई और कुड़ी कोई परहेज परहेज के हाथ बन के बाथरूम च जाना गर्मी बहुत है किते उठी ना ना मैं दो लिया मदा लिया जाए बाहर बच्चे कट्ठे हो ने कहंदे ना मेनू की हिंदीया लत्ता ला रहे हो असि गलेल बनाउणी अच्छा पुत्र अपना मुझे दस एक कौन मेरा छोटा भरा जो सौंदा नहीं उठता मैं सारे काम करने पैंदे ने पुत्र जुतियां मार नहीं ना मार सकता जो ओनू जुतियां मारना थले दो छोटे सुते होंगे ने फिर तू डायरेक्ट मूह चुम वे कि उठता मूह तो फिर हकीम साहब ही चुमन गए इस्तेमाल करा बच्चा मुल्क चलनी होंगी हां जी भीम साहब अच्छा छोटा भरा हां जी ठीक है
ठीक हो जाए साहब। बेटा टीम च बाल खुलवाए तेल लाओ भैने की मौत भी हो सकती फट पिस्तौल अंदरों तू चाहना तेरी तनखा बच जाए तलक नहीं लगता। हां जी मैं चूबा खानदान चो करने ਅਸੀਂ ਇਹੋ ਜਿਹਾ ਇਲਮ ਵੀ ਕਰਨੇ ਆ ਕਿ ਜਿਹੜੀ ਕੁੜੀ ਤੁਹਾਨੂੰ ਨਹੀਂ ਬੋਲਦੀ ਜਿਹੜੀ ਤੁਹਾਡੀ ਦਾ ਨਹੀਂ ਬੋਲਦੀ ਅਸੀਂ ਐਸੀ ਕੁੜੀ ਵੀ ਦੇਵਾਂਗੇ ਔਰ ਐਸੀ ਪੜ੍ਹਾਈ ਵੀ ਕਰਾਂਗੇ ਕਿ ਯਕਦਮ ਹੋ ਜਾਏ ਤੇ ਵੱਡੀ ਕੁੜੀ ਦਾ ਕੀ ਨਾਂ ਹੈ ਦੱਸ ਮੇਰੀ ਤੇ ਔਲਾਦ ਹੀ ਕੋਈ ਨਹੀਂ ਤੇ ਉਹ ਜਿਹੜੀ ਕੁੜੀ ਪੜ੍ਹਨ ਜਾਂਦੀ ਏ ਉਹ ਕੁਰਾਂਦਾਜ਼ੀ ਚ ਹੋਈ ਸੀ ਕੀ ਸਾਬ ਮੇਰੀ ਇੱਕ ਮਸ਼ਹੂਰ ਹੈ ਅੱਛਾ ਉਹ ਮੈਨੂੰ ਮੂੰਹ ਨਹੀਂ ਲੱਗਦਾ शर्बते उठ भी रखे शर्बते संदले हमेशा बंदा अगे टुरता औरत पिछे टुरदी बिल्कुल औरत अगे भी टुर पे तो बंदे दा की बिगड़ दे बेड़े खरक हो जांदे ने पिछे तू है ना असल दे विच दिमाग च खराबी पैदा हो जांदी पता नहीं जी कीम साहब तुहाडी को अपनी लैंग्वेज है बेटा तेरे जल थल पड़दे पाटे ने जल थल पड़दे कीम साहब ए बच्ची दे दिल च मेरे लिए प्यार जागना चाहिदा कोई ऐसी गल नहीं हुन दसो की करना पएगा कोई ऐसी गल नहीं नवा चक्कर आओ आ हा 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 यही जिंदगी है इधर आओ मेरी भी करो आओ बेटा तल लेने थले बहो ओए ए बाकी तेरे काबल नहीं आगा कीम साहब अपने कार टेलीफोन करो बंदे बुला लो कीम साहब ओए पुत्र होया की है ओ ताडा छोटा भरा कड़की जा आवे आए नी सदगे वाली ये सिरिए मेरा मतलब है तुसी रेड फैमिली दे बांदर बन के वाओ
ਆਂਦਾ ਬਾਂਦਰ ਬਣ ਕੇ ਬੇਵਕੂਫ ਇਨਸਾਨ ਹੁੰਦੇ ਤੇ ਸਾਡੇ ਟਿਕਟ ਲੱਗਦੀ ਨਹੀਂ ਅਸੀਂ ਤੇ ਇਨਸਾਨ ਆ ਤੁਸੀਂ ਵੀ ਚੋਲਾ ਲੱਗ ਰਹੇ ਹੋ ਲੱਗ ਰਹੇ ਹੋਣੇ ਹੁਣ ਮੈਂ ਕੀ ਕਰਾਂ ਲਓ ਜੀ ਐ ਫਰੀ ਹਾਂਜੀ ਚਲੋ ਅੰਦਰ ਆਇਆ ਜੀ ਇੱਕ ਪੁੜੀ ਮੈਨੂੰ ਦਿਓ ਨਾ ਫਿਰ ਮੈਂ ਤੁਹਾਡੇ ਹੱਲ ਤੁਰ ਜਾਂ ਐ ਬੇਟਾ ਐ ਪੁੜੀ ਤੂੰ ਜਿਹੜੀ ਹੈ ਨਾ ਐ ਤੂੰ ਛਿਛਰਾ ਹੀ ਨਹਿਰ ਜਾਣਾ ਅੱਛਾ ਉੱਥੇ ਕੱਛਾ ਲਾ ਕੇ ਉੱਤੋਂ ਛਾਲ ਮਾਰਨੀ ਹੈ ਅੱਛਾ ਤੇ ਪੁੜੀ ਹੱਥ 'ਚ ਫੜ ਲੈਣੀ ਹੈ ਤੇ ਮਰਨ ਤੋਂ ਬਾਅਦ ਖਾਣੀ ਬੇਟਾ ਜਦੋਂ ਤੂੰ ਨਹਿਰ 'ਚ ਛਾਲ ਮਾਰਨੀ ਹੈ ਨਹਿਰ 'ਚ ਘੁਲ ਜਾਣਾ ਜਿੰਨਾ ਪਾਣੀ ਤੇਰੇ ਅੰਦਰ ਪੈਣਾ ਖੁੱਲ ਕੇ ਤੂੰ ਉੱਤੇ ਆਉਣਾ ਉਹਨਾਂ ਖੂਬਸੂਰਤ ਤੈਰੇਗਾ ਐ ਤੁਸੀਂ ਮੇਰੇ ਵੱਲੋਂ ਰੱਖੋ ਹਾਂਜੀ ਤੇ ਇਹ ਸੜਕ ਦੇ ਵਿੱਚ ਘਰ ਬਹਿ ਕੇ ਖਾਣੀ ਹੈ ਪ੍ਰੇਸੀ ਹੈ ਟਰੱਕ ਆਵੇ ਤੇ ਉੱਠਣਾ ਤੂੰ ਟਰੱਕ ਦੀ ਗੱਲ ਕਰ ਰਿਹਾ ਉਹਦੇ ਘਰ ਉਹ ਦਊਗਾ ਕਫਾਈ ਉਹਦੇ ਕੋਲ ਉੱਠਿਆ ਨਹੀਂ ਜਾਂਦਾ ਵੈਸੇ ਕੀ ਇਨਸਾਫ ਹਾਂਜੀ ਜਿਹੜੇ ਬੱਚੇ ਗਰੀਬ ਸਕੂਲੇ ਜਾਂਦੇ ਸੀ ਨਾ ਉਹਨਾਂ ਦੇ ਗੱਤਿਆਂ ਤੇ ਤੁਹਾਡੇ ਵਰਗੀਆਂ ਚੁੰਡੀਆਂ ਲੱਗੀਆਂ ਹੋਣਗੀਆਂ ਬੜਾ ਹੀ ਬੇਵਕੂਫ ਆਦਮੀ ਚੁੰਡੀ ਦੀ ਤੁਹੀਨ ਕਰਨ ਦੇ ਕੌਣ ਸ਼ਾਪਨਰ ਤੋਂ ਡਰਦਾ ਸਕੂਲੇ ਨਹੀਂ ਜਾਂਦਾ ਉਹ ਕਿਉਂ ਆਂਦਾ ਮੈਨੂੰ ਵਿੱਚ ਪਾ ਕੇ ਤੇ ਲੱਤਾਂ ਦਾ ਨਹੀਂ ਘੁਮਾਉਂਦੇ ਨੇ ਉਹ ਜਿਹੜੀ ਰੇੜੀ ਦੇ ਵਿੱਚ ਪਠਾਣਾ ਨੇ ਕਿਸ਼ਮਿਸ਼ ਨਹੀਂ ਲਾਈ ਹੁੰਦੀ ਆਹੋ ਉਹਦੇ ਵਿੱਚ ਘੀ ਮਰਗੀ ਸੌਗੀ ਬਹੁਤ ਪਾਈ ਹੁੰਦੀ ਤੈਨੂੰ ਪਤਾ ਹੀ ਨਹੀਂ ਹਕੀਮ ਦੀ ਪਰਸਨੈਲਿਟੀ ਦਾ ਚਵੜਾ ਕੀ ਹਕੀਮ ਤੇ ਕੁੱਤੀ ਦਾ ਪਰਚਾ ਹੀ ਆਹੀ ਗੱਲ ਪਹਿਲਾਂ ਕਰ ਚਿੱਚੜੇ ਖਾਂਦਾ ਉਹਦੇ ਕੋਲ ਉਹ ਤੇ ਨਫੀਸ ਆਦਮੀ ਹੈ ਕੀ ਅਚਾ ਲੈ ਮੇਰਾ ਤਰਫਦਾਰੀ ਕਰ ਇੱਕ ਵਿਆਹ ਤੇ ਗਿਆ ਤੇ ਲੋਕੀ ਹੱਥ ਨਾਲ ਛੁਰਲੀਆਂ ਚਲਾ ਰਹੇ ਨੇ ਹਕੀਮ ਸਾਹਿਬ ਨੇ ਵੀ ਛੁਰਲੀ ਚਲਾਈ ਉਹ ਛੁਰਲੀ ਤਗੜੀ ਸੀ ਉਹ ਹਕੀਮ ਨੂੰ ਜੰਜ ਚੋਂ ਕੱਢ ਕੇ ਲੈ ਉਦੋਂ ਦਾ ਆਪ ਮੇਰੇ ਨਾਲ ਜਿਵੇਂ ਮਮਾਨ ਗਿਆ ਅੱਛਾ ਉਹਨੇ ਦੋ ਬੋਤਲਾਂ ਮੰਗਾਈ ਇੱਕ ਮੈਨੂੰ ਦਿੱਤੀ ਇੱਕ ਮੈਂ ਪੀਤੀ ਮੈਂ ਪੀ ਕੇ ਥੱਲੇ ਰੱਖੀ ਹੈ ਵੇਖਿਆ ਤੇਰੇ ਆਨੇ ਪੁੱਠੇ ਹੋਏ ਮੈਂ ਕਲੀਆਂ ਚੱਸ ਹੱਥ ਚੱਸ ਹੋਸ਼ ਇੱਕ ਨਾ ਗਿਆ ਹੋਇਆ ਕੀ ਆ ਔਰ ਟੱਕਣ ਅੰਦਰ ਲੰਘ ਗਿਆ ਕੀ ਸਾਹਿਬ ਕੀ ਹੋਇਆ ਟੱਕਣ ਅੰਦਰ ਲੰਘ ਗਿਆ ਲੰਘ ਗਿਆ ਗੁਲਾਮ ਛੰਟਿਆ ਇੱਕ ਦਿਨ ਹਕੀਮ ਸਾਹਿਬ ਪੜੇ ਨੀ ਜਾ ਰਹੇ ਦੌੜ ਕੇ ਇੰਜ ਦੌੜ ਕੇ ਇੰਜ ਮੈਂ ਕਿਹਾ ਉਸਤਾਨੀ ਜੀ ਅੱਜ ਬੜੇ ਦੌੜ ਦੌੜ ਕੇ ਕੰਮ ਕਰ ਰਹੇ ਨੇ ਕਹਿੰਦੀ ਨਹੀਂ ਵੇ ਭਰਾਵਾ ਤਾਰੇ ਮੀਰੇ ਦਾ ਤੇਲ ਲਾ ਬੈਠੇ ਜ਼ਿੰਦਗੀ ਤਾਰਾ ਮੀਰਾ ਹੋਣੀ ਚਾਹੀਦੀ ਤੈਨੂੰ ਪਤਾ ਹੀ ਨਹੀਂ ਹਕੀਮ ਦਾ ਦੋ ਦਿਨ ਹੋ ਗਏ ਨਾ ਹਕੀਮ ਦੇ ਮਾਂ ਪਿਓ ਕਮਰੇ ਚੋਂ ਨਹੀਂ ਨਿਕਲੇ ਉਹ ਕਿਉਂ ਉਹਨਾਂ ਤੇਲ ਮੰਗਿਆ ਐਲਵੀ ਦੇ ਹੈ ਮੈਂ ਕਿਹਾ ਮੈਂ ਸਾਹ ਲਾਇਆ ਭਾਜੀ ਜਿਹੜੀ ਮਾਸ਼ਾਅੱਲਾ ਪੜ੍ਹੀ ਲਿਖੀ ਫੈਮਿਲੀ ਹੈ ਨਾ ਫਿਰ ਬੜਾ ਅੱਛਾ ਬੱਚਾ ਤੂੰ ਉਹਨਾਂ ਦਾ ਨੌਲੇਜ ਹੀ ਬਹੁਤ ਹੈ ਨਹੀਂ ਨੌਲੇਜ ਤੁਹਾਨੂੰ ਇੰਨਾ ਮੈਨਾਂ ਕਿਆ ਬਾਤ ਹੈ ਭਾਬੀ ਜੀ ਤੁਸੀਂ ਕਦੀ ਚੰਗੜ ਝੁਗੀਆਂ ਪੁੱਟ ਕੇ ਜਾਂਦੇ ਵੇਖੇ ਨੇ ਨਾ ਦੇਖੇ ਨੇ ਰੇੜੀ ਥੱਲੇ ਅੰਜ ਦਾ ਕੀ ਵੀ ਜਾ ਰਿਹਾ ਹੁੰਦਾ ਐ ਮਹਿੰਗੀ ਗੱਡੀ ਵੇਖੋ ਨਾ ਇੰਜ ਕਰਕੇ ਹਾਂ ਤੇ ਉਹਦੇ ਡੈਸ਼ਬੋਰਡ ਤੇ ਬ੍ਰੇਕ ਮਾਰਨ ਤੇ ਨਿੱਕਾ ਜਿਹਾ ਕੁੱਤਾ ਲੱਗਾ ਹੁੰਦਾ ਇਹਦੇ ਨਾਲ ਤੇ ਇਹ ਬ੍ਰੇਕ ਮਾਰਦੇ ਅੰਜ ਧੌਣ ਹਲਾਉਂਦਾ ਹੈ ਆਖਰੀ ਵਾਰੀ ਤੇ ਧੋਣ ਲਾਣ ਲੱਗੇ ਸਨ ਆਸਨ ਚੂਸ ਰਿਹਾ ਚਾਂਦ ਰਾਤ ਨੂੰ ਸਾਡੇ ਬੱਚਿਆ
ਮੈਨੂੰ ਤੇ ਇੰਜ ਲੱਗਣ ਡਿਆ ਜਿਵੇਂ ਮੇਰਾ ਫਿਸ਼ ਦਾ ਹਿਸਾਬ ਲੈਣ ਡੇ ਆ। ਇੱਥੇ ਡਬਲ 1 ਡਬਲ 2 ਸਾਰੇ ਨਿਊਜ਼ ਚੈਨਲ ਆਏ ਸਨ। ਕਿਉਂ? ਕਿਤੇ ਕੀਮ ਸਾਹਿਬ ਨੇ ਪੂਰਾ ਗੋਲਗੱਪਾ ਮੂੰਹ ਚ ਪਾਇਆ ਤੇ ਸਾਹ ਰੁਕ ਗਿਆ। ਦੂਰੋਂ ਵੇਖਣ ਵਾਲਾ ਇੰਜ ਸਮਝੇ ਜਿਵੇਂ ਸਾਹ ਭਾਂਡਾ ਖਾ ਰਿਹਾ। ਕਿਆ ਬਾਤ ਹੈ, ਤੈਨੂੰ ਪਤਾ ਹੀ ਨਹੀਂ ਕੀਮ ਸਾਹਿਬ ਦਾ ਕੀ ਪੈਂਪਰਾਂ ਦੀ ਫੈਕਟਰੀ ਹੈ। ਹੁਣ ਸੁਣ, ਰੂੜੀ ਤੋਂ ਪੈਂਪਰ ਚੁੱਕ ਕੇ ਚੂਸ ਕੇ ਅੱਗੇ ਵੇਚ। ਬੇਟਾ ਮੈਂ ਤੇਰਾ ਹਿਸਾਬ ਲਾਇਆ, ਤੂੰ ਕਿਹੜੀ ਫੈਮਿਲੀ ਦਾ? ਤੂੰ ਚੁਸਾਈ ਫੈਮਿਲੀ ਦਾ। ਇਹਨੂੰ ਕੀ ਪਤਾ ਹੋਵੇ ਕਿ ਕੀਮ ਸਾਹਿਬ ਡਿਜੀਟਲ ਦੁਨੀਆ ਤੋਂ ਦੂਰ ਨੇ। ਮੈਨੂੰ ਇੰਨੀ ਤਕਲੀਫ ਹੋਈ ਨਾ, ਲਾਹੌਰ ਦਾਵਤ ਖਵਾਉਣ ਲੈ ਗਏ ਭੁਲੇਖੇ ਨਾ, ਕਿਤੇ ਕੁੱਤੇ ਦਾ ਗੋਸ਼ਤ ਖਾਏ ਨੇ, ਫੜੇ ਉਦੋਂ ਗਏ ਨੇ ਜਦੋਂ ਕੋਲੋਂ 1-5 ਮੰਗਿਆ ਤੇ ਪਿੱਛੇ ਦੌੜੇ ਨੇ। ਦੁੰਬਾ ਫੁੱਲ ਨੂੰ ਆ ਗਈਏ ਨਾ, ਫੇਰ ਵੀ ਉਹਦੀ ਚੱਕੀ ਥੱਲੇ ਘੀ ਵਰਗੀ ਮੈਂਗਨ ਜ਼ਰੂਰ ਫਸੀ। ਹਾਲੇ ਤੂੰ ਆਪਣਾ ਇਲਾਜ ਕਰਾਉਣ ਵਾਸਤੇ ਆਏ ਹੈ ਤੇ ਸਾਡਾ ਇਲਾਜ ਸ਼ੁਰੂ ਕਰਤਾ ਤੂੰ? ਹੈਂ ਭੀਮ ਸਾਹਿਬ ਦੀ ਸਾਲੀ ਇਸਲਾਮਾਬਾਦ ਬਹਿਰੀਆ ਟਾਊਨ ਰਹਿੰਦੀ ਹੂ। ਅੱਛਾ ਜੀ। ਸਿਰਫ ਇੱਕ ਵਾਰੀ ਉਹਦੀ ਕੋਠੀ 'ਚ ਗਏ ਨਹੀਂ, ਦੁਬਾਰਾ ਨਹੀਂ ਗਏ। ਕਿਉਂ? ਉਹਦੀ ਲੈਟਰੀਨ 'ਚ ਰੁੜ ਗਏ ਸਨ। ਹਾਂ ਦੱਸ ਲੈ, ਤੈਨੂੰ ਪਤਾ ਹੀ ਨਹੀਂ ਭੀਮ ਸਾਹਿਬ ਦਾ? ਮੈਨੂੰ ਵੀ ਨਹੀਂ ਪਤਾ। ਇੱਡੀ ਖੂਬਸੂਰਤ ਸ਼ਖਸੀਅਤ? ਨਹੀਂ ਨਹੀਂ, ਮੈਂ ਹੈ ਨਹੀਂ ਖੂਬਸੂਰਤ। ਆ ਉਤਰੀ ਜਣਾ ਹੋਰ ਤੇ ਕੀ ਸਭ ਸੋਹਣਿਆ ਹੋਣਾ ਜੀ? ਨਹੀਂ ਮੈਂ ਨਹੀਂ ਹੋਣਾ ਜੀ, ਠੀਕ ਆ ਸੋਹਣੇ ਕਰਕੇ ਜਿਉਂ ਕਿ ਪਲੇ ਰਿਸ਼ਤਾ ਦੇ ਨਾ ਦੇ ਦੇਵਾਂਗੇ। ਕੀ ਹੋ ਗਿਆ? ਮੈਂ ਨਹੀਂ ਲੈਂਦਾ, ਸਾਡੀ ਕੁੱਤੀ ਜਵਾਨ ਹੋਈ ਏ। ਆ ਉਹ ਤਾਂ ਕੀ ਦੀ ਵੀ ਮੁਸ਼ਕੀ ਤਬੀਅਤ ਹੋਈ ਤਾਂ ਜਿਹੜੀ ਤੇਰੀ ਖੁਸ਼ਕੀ ਤਬੀਅਤ ਹੋਈ ਹੈ ਨਾ, ਭੀਮ ਸਾਹਿਬ ਨੇ ਕਿਤੇ ਘੀਸੀ ਕੀਤੀ ਤੇ ਭੈੜਿਆ ਵਿੱਚ ਗੁਲਾਬ ਦੀ ਟਹਿਣੀ ਆ ਗਈ। ਉਹਨੂੰ ਕੱਟ ਨਹੀਂ ਰਿਹਾ, ਉਹਨੂੰ ਪਾਣੀ ਲਵਾ ਰਿਹਾ ਸ਼ਾਇਦ ਫੁੱਲ ਵਧੇ। ਫੁੱਲ ਦਾ ਫੁੱਲ ਨਵਾਂ ਖਡੋਣਾ ਨਹੀਂ ਆਇਆ, ਇੰਜ ਕਰਕੇ ਦਬੋ ਤੇ ਬੁਲਬੁਲੇ ਕੱਢਦਾ। ਹਾਂ ਬਿਲਕੁਲ, ਉਹ ਖਾਨ ਸਾਹਿਬ ਦੇ ਭਣੇਵੇਂ ਨੇ ਦਿਆ ਲੈਂਜ ਕੀਤਾ ਤੇ ਘੀਮ ਸਾਹਿਬ ਉਹ ਬੁਲਬੁਲੇ 'ਚ ਪੈਕ ਹੋ ਕੇ ਗੁਆਂਢੀਆਂ ਡਿੱਗ ਪਿਆ। ਮੰਜੀ ਦੇ ਕੋਲੋਂ ਇੰਜ ਜਾ ਰਹੇ ਨੇ, ਉਹ ਬਾਬੇ ਨੂੰ ਖੰਘ ਹੋਈ, ਉਹਨੇ ਖੰਘਾਰ ਮਾਰਿਆ ਤੇ ਉਹਦੇ ਚ ਲਪੇਟਿਆ ਗਿਆ। ਉਹ ਪੀਸੀ ਹੋਟਲ ਗਏ ਨੇ, ਤੈਨੂੰ ਪਤਾ ਨਾ ਕਮੋੜ ਦੇ ਨਾਲ ਉਹ ਸ਼ਾਵਰ ਲੱਗਾ ਹੁੰਦਾ। ਭੀਮ ਸਾਹਿਬ ਨੇ ਬਹਿ ਕੇ ਇੰਜ ਕਰਕੇ ਉਹ ਸ਼ਾਵਰ ਨੱਪੇ, ਉਹਦਾ ਕਿਤੇ ਪ੍ਰੈਸ਼ਰ ਤੇਜ਼ ਸੀ, ਭੀਮ ਸਾਹਿਬ ਦੀ ਬਾਦੀ ਲੱਗ ਗਈ। ਪਰਤ ਕੇ ਇਹ ਵੀ ਗਿਆ ਉਸੇ ਸ਼ਾਵਰ ਤੇ ਇੰਜ ਕਰਕੇ, ਉਹਦੇ ਤੈਨੂੰ ਪਤਾ ਨਿਜ਼ਾਮ ਵਾਲਾ ਹੁੰਦਾ ਤੇ ਉੱਥੋਂ ਫੜ ਕੇ ਲਾ ਜਾਂਦੇ। ਹਾਂ ਅਸ਼ਰਫ ਕਿੱਥੇ ਨੇ? ਅੱਛਾ ਕੁੜੀਏ, ਬਾਬਾ ਜੀ ਵਿਆਹ ਕਰਾ, ਵਿਆਹ ਕਰਨਾ ਚਾਹੁੰਦੀ ਹੈ? ਹਾਂ ਮੈਂ ਤੇਰਾ ਵਿਆਹ ਕਰਨਾ ਚਾਹੁੰਦੀ।
ਤੂੰ ਇਹਨੂੰ ਛੱਡ ਤੂੰ ਇਹਦੇ ਨਾਲ ਕਰ ਲੈ ਬਾਬੇ ਨਾਲ ਬੜਾ ਫਕੀਰ ਹੀ ਬੜਾ ਕਰੋੜਾਪਤੀ ਆ ਐ ਦਾ ਨਗਾਦਾ ਹੀ ਆ ਅੱਛਾ ਪੰਜ ਬਹਿਰੀਆ ਟਾਊਨ ਚ ਕੋਠੀਆਂ ਤਿੰਨ ਹਾਊਸਿੰਗ ਸਕੀਮ ਚ ਕੋਠੀਆਂ ਮਾਸ਼ਾਅੱਲਾ ਕਰੋੜਾਂ ਦਾ ਬੈਂਕ ਬੈਲੈਂਸ ਤਿੰਨ ਵੱਡੀਆਂ ਗੱਡੀਆਂ ਨੇ ਉਹਦੇ ਕੋਲ ਕਿਹੜੀਆਂ ਆਸੀਆ ਨਸਰੀਨ ਤੇ ਕਲਟਸ ਪਾਪਾ ਇਹ ਨਸਰੀਨ ਨਹੀਂ ਠੀਕ ਕਿਉਂ ਉਹ ਮਾਂ ਮਰੀ ਖੜੀ ਹੈ ਤੇ ਥਲੋਂ ਨਿਕਲਦੀ ਸੀ ਉਹ ਤੂੰ ਫਿਰ ਹਕੀਮ ਸਾਹਿਬ ਵਾਲੇ ਲੈ ਗਏ ਆ ਬੇਕੂਵਾ ਹਕੀਮ ਸਾਹਿਬ ਵਾਲੀ ਤੇ ਆਪ ਉੱਤੇ ਚੜਦੀ ਹੈ ਉਹ ਫਿਰ ਕੋਲੇ ਹੋਣੀ ਗੱਡੀ ਦਾ ਵੀ ਨਾਮ ਲਓ ਸਿੱਧੂਕੀ ਮੋਤੀ ਫਿਰ ਬਚਿਓ ਕੋਈ ਨਾ ਕੋਈ ਵਿੱਚ ਬ੍ਰਾਂਡ ਪਾਓ ਗੱਡੀਆਂ ਦਾ ਸਿੱਧੂਕੀ ਸਿੱਧੂਕੀ ਖਾਨੀ ਨਾ ਕੋਠੇ ਤੇ ਚੜੀ ਜਾਓ ਏਡੀ ਭੱਜ ਦੌੜ ਵਾਲੀ ਗੱਡੀ ਤੈਨੂੰ ਪਤਾ ਹੀ ਨਹੀਂ ਤੈਨੂੰ ਕੀ ਪਤਾ ਬੜੀ ਮੁਸ਼ਕਲ ਬਚੇ ਨੀ ਪਕਾਨਾ ਚਾੜਨ ਲੱਗੀ ਸੀ ਦੋ ਗੱਲਾਂ ਕਰ ਲੈਂਦੇ ਅੱਛੂ ਉਹ ਬਦਮਾਸ਼ ਨਹੀਂ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਪਮਾਲ ਕਰੇ ਬਲਕਿ ਅੱਛੂ ਉਹ ਬਦਮਾਸ਼ ਹੈ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੇ ਸਿਰ ਕੱਟਦਾ ਤੇ ਉਹਨਾਂ ਨੂੰ ਆਪਣੀਆਂ ਧੀਆਂ ਭੈਣਾਂ ਸਮਝਦਾ ਇਸ ਇਲਾਕੇ ਦੇ ਹਰ ਮਰਦ ਨੂੰ ਅੱਛੂ ਨੇ ਆਪਣਾ ਭਰਾ ਸਮਝਿਆ ਤੇ ਤੇਰੀ ਇੰਨੀ ਜੁਰਤ ਕਿ ਤੂੰ ਮੇਰੇ ਇਲਾਕੇ ਦੇ ਬੰਦਿਆਂ ਨੂੰ ਵਰਗਲਾ ਕੇ ਤੇ ਉਹਨਾਂ ਨੂੰ ਸੂਦ ਦੇ ਪੈਸੇ ਦੇਵੇ ਓ ਮੈਂ ਅੱਖ ਦੀ ਤੁਰੀ ਪਾਵਾਂ ਤੇ ਟੋਟੇ ਟੋਟੇ ਕਰ ਦਿਆ ਓ ਮੈਂ ਤੇਰੇ ਘਰ ਦਾ ਚੱਕਰ ਲਾਵਾਂ ਤੇ ਛੋਟੇ ਛੋਟੇ ਕਰ ਦਿਆ ਓ ਮੈਂ ਤੈਨੂੰ ਵੀ ਮਾਰ ਦਿਆਂਗਾ ਆ ਕਿਨਿਆ ਤੇਰੇ ਬਾਰੇ ਜੀ ਪਤਾ ਲੱਗਾ ਕਿ ਤੂੰ ਵੀ ਇਸ ਇਲਾਕੇ ਦੇ ਵਿੱਚ ਜਾਨੀ ਦਵਾਈਆਂ ਦਾ ਕਾਰੋਬਾਰ ਕਰਨਾ ਮੈਂ ਜੀ ਜਾਨੀ ਦਵਾਈਆਂ ਦਾ ਕਾਰੋਬਾਰ ਕਰਨਾ ਤੇ ਤੁਹਾਨੂੰ ਮੈਂ ਖੱਤ ਪਾਉਣਾ ਮੇਰੇ ਕੋਲ ਜਾਨ ਛਡਾਓ ਵੱਡੇ ਹੋ ਤੁਸੀਂ ਆਪਣੀ ਜ਼ਬਾਨ ਨੂੰ ਲਗਾਮ ਦਿਆ ਭੀਮ ਨੂੰ ਕੱਲ ਸਰਿੰਜ ਚ ਪਾ ਕੇ ਦੁੱਧ ਦਿੱਤਾ ਤੇ ਬੇਹੋਸ਼ ਹੋ ਗਿਆ ਕਹਿੰਦਾ ਮੇਰੇ ਤਾਲੂ ਚ ਲੱਜਾ ਜਾ ਕੇ ਸਰਿੰਜ ਚ ਭੀਮ ਹੈ ਕਬੂਤਰ ਤੈਨੂੰ ਮਹੀਨੇ ਜੇਲ੍ਹ ਕੱਟੀ ਅੱਛੂ ਨੇ ਪੈਦਾ ਹੋਣ ਤੋਂ ਪਹਿਲੇ 9 ਮਹੀਨੇ ਕਾਲ ਕੋਠੜੀ ਕੱਟੀ ਹੈ
ਤੇ ਉੱਥੇ ਕੋਈ ਸਪਾਈ ਰੋਟੀ ਲੈ ਕੇ ਵੀ ਹੁੰਦਾ ਸੀ। ਅੱਛਾ ਯਾਰ ਅੱਲਾ ਤੇਰਾ ਵਿਆਹ ਕਰਾ ਦੇਵੇ, ਜੇਸ ਕਰੋੜ ਰੁਪਈਏ ਦਾ ਵੀ ਹੋਵੇ ਵਿੱਚ ਤੈਨੂੰ ਕੰਘੇ ਦਾ ਮਜ਼ਾ ਹੀ ਨਹੀਂ ਆਉਣਾ। ਬਸ ਹੋਏ ਆਪਣੀਆਂ ਕਲਾ ਛੱਡੋ, ਮੈਂ ਬਦਮਾਸ਼, ਮੇਰਾ ਪਿਓ ਬਦਮਾਸ਼, ਮੇਰਾ ਦਾਦਾ ਬਦਮਾਸ਼। ਏ ਅਮੀ ਹਾਜਨ ਕੀ ਸਾਹਿਬ ਉਹ ਨੂੰ ਕੀ ਪਤਾ ਹੈ ਔਲਾਦ ਚਵਨ ਨਿਕਲ ਆਣੀ ਹੈ। ਆ ਕੇ ਮਿਆ ਮੈਂ ਉਸ ਤਰ੍ਹਾਂ ਮਾਰ ਕੇ ਤੇਰੀ ਘੜੀ ਲਾਣੀ ਹੈ। ਉਸ ਤਰ੍ਹਾਂ ਕਿਉਂ ਰੱਖਿਆ ਮਰੀਜ਼ ਮੁੰਨ ਕੇ ਲਾਸ਼ ਕਰ ਦੇ ਤੇਰੇ। ਉਸ ਤਰ੍ਹਾਂ ਤਾਂ ਨਹੀਂ ਹੈ। ਅੱਛਾ ਇਹ ਕਿਸ ਤਰ੍ਹਾਂ ਦਾ ਹੈ? एक गल ज़हन रखी है जी चाचा जी, आज तो बाद इथे जानी दवाइयां नहीं बचनियां। नहीं जी असल शरबत पाए दे, शरबत दे अनारा बहारा सुकून मजे। तेनू मैं बड़ा पवान केड़ा शरबत देना? केड़ा देना ये ओ जेड़ा नाती ने लाया माड़ा काला। ए केड़ा शरबत ये? ए पवान तेरे आसे शरबत है, एक घुट लाना है। अल्लाह पाक दी मेहरबानी ना डांग भी उठी रहनी है, तू ही आंदी रहना मर जाएगा।